सत श्री अकाल जी सारिआं नूं, वैलकम टू द चैनल। अज काफ़ी टाइम बाद एक वीडियो बनाउण लगे हैं, बहुत ही स्पैशल वीडियो, बहुत ही डिफरेंट वीडियो होगी यह। तो हुण तक मेरे चैनल पर वीडियो देखी होनी, डिफेंडर देख लिया, मर्सिडीज़ भी देख लिया, बीमर देख लिया, वधिया वधिया गड्डियां देख लिया। तो मैं कहा साडे लई एक बहुत ही एक डिफरेंट जी चीज़ लैके आए हैं अज्ज, तो वह हैगी आ, थोड़ा कैमरा में पिछे होकर दिखा दो इन्हों नूं कि अज अं तुहाडे लई कि वीडियो बना रहे हैं। ये है जी मॉडिफाई कराया हुआ स्कूटर। काफ़ी बंद शौक हों भी, हाँ भी अपने अपने शौक आ, तो कोई जीपा तैयार कराते, कोई स्कूटर या कोई कुछ। तो ये वीडियो मैं ता बना लगा जहाँ बंद है शौक कि इदा दीज़ा तैयार करवाणी पुरानी, तो वो वीडियो जरूर देखन। तो जेदा स्कूटर उन्हें भी मिलाना सूँ, तो स्कूटर बारे सारी इनफोरमेसन लवेंगे वेद तो गल करा इतने की काम होया, तो कितों तैयार कराया। इन्हों नाम आ, नाम दस दो जी आप। जी मेरा नाम है रुपिंदर सिंह। रुपिंदर सिंह, तो इन्हों की आई डी मैं मैनशन करूँगा थले डिस्क्रिप्शन से। कोई भी इनफॉर्मेशन लैनी हो बारे तो इन्हों तो लै लो, नहीं तो कमेंट कर लियो। तो ये स्कूटर पहला दसो जी कि मॉडल है। ये भाजी मॉडल हैगा चेतक, तेन आप प्रिया च कन्वर्ट, तो यदा मॉडल नंबर है 1992 मॉडल है। अच्छा 92 मॉडल है। तो ये आइडिया कितों आ गया भी तैयार करना? ये भाजी आइडिया अपने ना कुकड़ पिंड मासी उन्होंने मुंडे है, उन्होंने बनया हुआ एक स्कूटर इदा सेम, तो अपने घर खड़ा से जंग लगता पाया जी, तो आप भी कट के तैयार कर लिया, वरदान ही मिल गया। हाँ जी, हाँ जी। इस जी कि काफ़ी डिफरेंट चीज़ मैनू कि इस स्कूटर से जी की लगी है वो है टायर, तो टायर बारे दसो भी। ATV तो लगता मैं तो। हाँ जी भाजी, टायर ही स्कूटर की स्पैशल है, क्योंकि स्कूटर का सारे तैयार कर लेंगे पर इधर टायर नहीं कोई पाँगा, तो स्पैशल ये भाजी टायर आप स्पैशली दुबई तो मंगाया से, क्योंकि अपन जो नंबर चाहिए सर वो अपन इतने मिलता नहीं पाया सगा, जीपा तैयार करते हैं पुछा भी ना कर दी, क्योंकि छोटा हब बन दम वधिया मकैनिक लो। हाँ जी, करके भी जो होम मेड एक हिसाब का तैयार है थले भी लाइटा लगिया। हाँ जी, थले फ्लैशर लाया मूड है, सीधे भी चल पे फ्लैशर भी है। अच्छा, रंग काला ही काला मैं पहला रंग ग्रीन ग्रीन जहा। हाँ। खराब हो पानी चल जांदा, पानी नहीं जांदा। ए हो गया, पिछे नहीं लाइटा लाइया, पिछे गुस्सा करूगा फिर। पिछे नहीं, पिछे अपने ब्रेक लाइट के बस। जेड़ी साइड ते इत्थे लिखा बनाया नाग की, वो की लिखा? नागमणि। नागमणि दे राज दसो भी, राज नाग ये भाजी बस राज ही रहने दो तो ज्यादा वधिया। नहीं दसो इहदे बारे कि नहीं भाजी वैसे लिखाया हुआ। अच्छा, हाँ जी, नागमणि वांगू रेयर है ना, काफी स्कूटर काफी रेयर है। हाँ जी, ते आ चलो इत लाइट है नी, आ लाइटा हो गई, एक टायर हो गया, भी हुण आपां गल करिए ते खर्चा कितना कीता टोटल? भाई इत्थे अपना खर्चा लगभग आपां 25 से 30 हज़ार दे विच कह सकते हैं। 25 से 30 हज़ार लाता, क्योंकि भाई टायर ही महंगा होना। हाँ जी, क्योंकि बाहरों इंपोर्ट होया ते करके फिर ज्यादा महंगा सीगा, ते उदा जिहड़ा जिहड़े स्कूटर तैयार हुंदे ओह सस्ते च हो जांदे आ, पर इह फिर बहुत ज्यादा पुराना सीगा। इदां दी गल नहीं, मुंडे दा इंस्टा थानू मैं टैग करूंगा थल्ले, दा उत्ते 6-6 मिलियन इहदे व्यू आए होए आ, मुंडा वायरल होण लई वधिया ना। हाँ जी, ते इहदीआं मैनूं डिसएडवांटेज दसो इहदी कि हाँ वी इह च की चीज़ नहीं वधिया। डिसएडवांटेज इह आ कि आपां लौंग रूट नहीं चला सकदे, सिर्फ लोकल चला सकदे, सिर्फ गेड़ी गेड़ी मार सकदे। इह किधर नूं खिंचदा आ? ਇਹ ਭਾਜੀ ਇੱਧਰ ਲੈਫਟ ਸਾਈਡ ਖਿੱਚਦਾ ਹੈ, ਕਿਉਂਕਿ ਲੈਫਟ ਸਾਈਡ ਟਾਇਰ ਦਾ ਭਾਰ ਜ਼ਿਆਦਾ ਤੇ ਲੈਫਟ ਸਾਈਡ ਨੂੰ ਖਿੱਚਦਾ, ਤੇ ਤੁਹਾਡੇ ਇੱਕ ਪਾਸਾ ਵੀਕ ਆ ਤਾਂ ਸਟਰੋਂਗ ਕਰਨਾ ਤੋਂ ਇਹ ਚਲਾ ਸਕਦੇ। ਇਹ ਭਾਜੀ ਆਪਾਂ ਸਹੀ ਵੀ ਕਰ ਸਕਦੇ ਆ, ਜਿੱਦਾਂ ਆਪਾਂ ਐਂਗਲ ਆਉਂਦਾ ਹੈਂਡਲ ਦਾ ਉਹਨੂੰ ਆਪਾਂ ਕਟਿੰਗ ਕਰਕੇ ਸਿੱਧਾ ਕਰ ਸਕਦੇ ਆ, ਪਰ ਉਹ ਟਾਇਰ ਬਹੁਤ ਜ਼ਿਆਦਾ ਦੂਰ ਹੋ ਜਾਂਦਾ, ਫਿਰ ਬਹੁਤ ਔਡਰ ਲੱਗਦਾ। ਅੱਛਾ, ਫਿਰ ਉਹ ਹਾਰਲੇ ਵਾਲਾ ਫੀਲ ਆ ਜਾਂਦਾ ਹੁਣ, ਜਿਹੜਾ ਬਹੁਤ ਜ਼ਿਆਦਾ ਔਡਰ ਲੱਗਦਾ।
ਅੱਛਾ ਤੇ ਇੱਕ ਤਾਂ ਇਦਾਂ ਕਿ ਤੁਸੀਂ ਡੇਲੀ ਨਹੀਂ ਯੂਜ਼ ਕਰ ਸਕਦੇ ਗੇੜ ਹੀ ਮਾਰ ਸਕਦੇ ਇਹ ਨਹੀਂ ਕਿ ਤੁਸੀਂ ਲੌਂਗ ਰੂਟ ਨਹੀਂ ਵੀ ਨਾਰਮਲ ਚੀਜ਼ਾਂ ਲਈ ਵੀ ਇਦਾਂ ਬੈਲੈਂਸ ਥੋੜਾ ਕਰਨਾ ਇੱਕ ਪਾਸੇ ਨਹੀਂ ਜਾਣਾ ਇਹਨੇ ਪਰ ਇਦਾਂ ਸ਼ੌਂਕੀ ਹੈ ਗੇੜੀ ਵਰ ਸਕਦੀ ਹੋਰ ਉਹ ਡਿਸਐਡਵਾਂਟੇਜ ਇਹ ਹੈ ਪਰ ਇਹ ਜਿਆਦਾ ਪੁਰਾਣਾ ਬਹੁਤ ਆ ਤੇ ਪਾਸਿੰਗ ਨਹੀਂ ਹੈਗਾ ਅੱਛਾ ਤੇ ਨਾਕਾਂ ਤੋਂ ਬਚਾ ਕੇ ਜਾਣਾ ਚਾਹੀਦਾ ਬਚਾ ਕੇ ਹਾਂਜੀ ਜਿੱਦਾਂ ਮੈਂ ਤੁਹਾਨੂੰ ਇੱਕ ਇਨਸਾਈਟ ਦਿੰਨਾ ਕਿ ਹਾਂ ਵੀ ਇਹ ਬੰਦੇ ਨੇ ਇੱਥੇ ਪੈਸੇ ਲਾਏ ਆ 30-35 ਹਜ਼ਾਰ ਰੁਪਏ ਹਾਂਜੀ ਤੇ ਇਹਦਾ ਪੁਲਿਸ ਨੇ ਚਲਾਨ ਕਰਤਾ 25,000 ਦਾ ਹਾਂਜੀ ਤੇ ਤੋ ਬਚਾ ਕੇ ਰੱਖਣਾ ਚਾਹੀਦਾ ਇਸ ਲਈ ਪਰ ਉਦੋਂ ਤਾਂ ਬਚਾ ਹੋ ਗਿਆ ਚਲਾਨ ਉਹਨਾਂ ਨੇ ਰੱਦ ਕਰਤਾ ਹਾਂ ਕਰਤਾ ਹੀ ਤੇ ਇੱਕ ਤਾਂ ਹੋ ਗਿਆ ਤੇ ਇੱਕ ਇਹਦਾ ਹੁਣ ਮੈਂ ਦੱਸੋ ਇਹਦਾ ਫਾਇਦਾ ਕੀ ਹੈ ਇੱਕ ਤਾਂ ਇਹਦਾ ਫਾਇਦਾ ਇਹ ਹੈ ਭਾਜੀ ਐਡਵਾਂਟੇਜ ਦੱਸੋ ਇੱਕ ਤਾਂ ਆਪਣਾ ਸ਼ੌਂਕ ਪੂਰਾ ਹੋ ਜਾਂਦਾ ਤੇ ਦੂਜੀ ਜਿਹੜੀ ਚੀਜ਼ ਇਹਦਾ ਜੰਗ ਲੱਗਦਾ ਪਿਆ ਸੀ ਇਹਨੂੰ ਤੇ ਸਗੋ ਜਿਹੜੇ 2-3 ਸਾਲ ਇਹਨੇ ਹੋਰ ਕੱਢਣੇ ਸੀਗੇ ਹੁਣ ਬਾਵਾ ਸਾਲ ਕੱਢ ਸਕਦਾ ਨਾਲੇ ਸ਼ੌਂਕ ਦਾ ਸ਼ੌਂਕ ਹਾਂਜੀ ਨਾਲੇ ਸ਼ੌਂਕ ਦਾ ਸ਼ੌਂਕ ਹੈ ਲੋਕਾਂ ਦੇ ਰਿਐਕਸ਼ਨ ਆਉਂਦੇ ਨੇ ਹਾਂਜੀ ਲੋਕਾਂ ਦਾ ਭਾਜੀ ਬਹੁਤ ਜ਼ਿਆਦਾ ਇਦਾਂ ਆਪਾਂ ਲੰਘਦੇ ਆ ਕਈਆਂ ਤਾਂ ਰੋਕ ਰੋਕ ਕੇ ਪੁੱਛਣ ਲੱਗ ਪੈਂਦੇ ਆ ਕਈ ਟਾਇਰ ਦਾ ਪੁੱਛਦੇ ਆ ਇੰਸਟਾਗ੍ਰਾਮ ਤੇ ਬਹੁਤ ਜ਼ਿਆਦਾ ਡੀਐਮਸ ਆਉਂਦੇ ਆ ਤੇ ਕਿੱਥੋਂ ਕਰਵਾਇਆ ਕਿੱਥੋਂ ਨਹੀਂ ਦੇਖੋ ਇਹ ਸਕੂਟਰ ਦੀ ਇਹਨੇ ਵੀਡੀਓ ਪਾਈਆਂ ਤੇ ਇਹ ਹੋ ਗਿਆ ਵਾਇਰਲ ਕਾਫੀ ਉਦੋਂ ਹੋਇਆ ਪਿੱਛੇ 6-7 ਮਿਲੀਅਨ ਵਿਊ ਸਕੂਟਰ ਦੇ ਤੇ ਹੁਣ ਜੇ ਮੇਰੇ ਯੂਟਿਊਬ ਤੇ ਨਾ ਆਏ ਇਹਨੇ ਵਿਊ ਤਾਂ ਫੇ ਇਹ ਮੈਂ ਭੰਨ ਨਾ ਦਵਾਂ ਕਿਤੇ ਨਹੀਂ ਨਹੀਂ ਕੋਈ ਨਹੀਂ ਭਾਜੀ ਨਹੀਂ ਨਹੀਂ ਮਜ਼ਾਕ ਹੈ ਇਹ ਚਲੋ ਤੇ ਪਰ ਇਹ ਤਾਂ ਇਦਾਂ ਇਹਦਾ ਮੋਢਾ ਦੁਖਣ ਲੱਗ ਪੈਂਦਾ ਜੇ ਆਪਾਂ ਬਹੁਤ ਜ਼ਿਆਦਾ ਲੌਂਗ ਰੂਟ ਚਲਾਉਂਦੇ ਹਾਂ ਉਦਾਂ ਉਹ ਤੋਂ ਕਰੋ ਇੱਥੇ ਤਾਂ ਹੀ ਆਇਆ ਕਹਿੰਦਾ ਭਾਈ ਮੋਢਾ ਦੁਖਣ ਲੱਗ ਪਿਆ ਮੈਂ ਕਿਹਾ ਚਲੋ ਇਹਨੂੰ ਇਸ ਲਈ ਇਦਾਂ ਸਿਰਫ 2 ਸਕੂਟਰ ਆ ਹਾਂਜੀ ਇੱਕ ਤਾਂ ਦੇ ਕਿਹੜੇ ਰਿਸ਼ਤੇਦਾਰਾਂ ਕੋਲ ਹਾਂਜੀ ਮਾਸੀ ਮੁੰਡੇ ਕੋਲ ਉਹਨਾਂ ਨੇ ਆਪ ਹੀ ਘਰੇ ਤਿਆਰ ਕੀਤਾ ਕਿ ਇਹ ਮਕੈਨਿਕ ਹੋਣ ਗਿਆ ਉਹਨਾਂ ਨੇ ਆਪ ਹੀ ਸਾਰੀ ਆਹ ਦਿਮਾਗ ਦੀ ਮੂਹ ਲਾ ਕੇ ਤਿਆਰ ਕੀਤਾ ਵਰਕਸ਼ਾਪ ਹੈ ਨਾ ਇੱਕ ਸਾਹਿਬ ਜਿੱਦਾਂ ਬਿਲਡਿੰਗ ਬਿਲਡਿੰਗ ਦਾ ਕੰਮ ਕਰਦੇ ਬਹੁਤ ਜ਼ਿਆਦਾ ਤੇ ਹੁਣ ਇਹ ਵੀ ਉਹਨਾਂ ਨੇ ਤਿਆਰ ਕੀਤਾ ਤੇ ਉਹ ਵੀ ਉਹਨਾਂ ਨੇ ਆਪ ਹੀ ਤਿਆਰ ਕੀਤਾ ਸੀਗਾ ਜੇ ਬਾਈ ਚਾਂਸ ਆ ਕੋਈ ਵੀਡੀਓ ਦੇਖ ਕੇ ਇਦਾਂ ਕੋਈ ਚਾਹੁੰਦਾ ਤਿਆਰ ਕਰਨਾ ਇਦਾਂ ਦਾ ਤਾਂ ਜੇ ਕੁਝ ਪੁੱਛਣਾ ਚਾਹੁੰਦਾ ਤੇ ਕਮੈਂਟ ਕਰ ਦਿਓ ਜਾਂ ਇਹਦੀ ਆਈਡੀ ਤੇ ਸਿੱਧਾ ਪੁੱਛ ਲਿਓ ਭਾਈ ਜਦੋਂ ਇਹ ਦਾ ਵਾਇਰਲ ਹੋਇਆ ਸੀਗਾ ਕਈ ਬੰਦੇ ਨੇ ਤਾਂ ਇਹ ਵੀ ਕਿਹਾ ਸੀ ਤੁਸੀਂ ਪੈਸੇ ਸਾਡੇ ਤੋਂ ਲੈ ਲਓ ਤੇ ਸਕੂਟਰ ਤਿਆਰ ਕੀਤਾ ਸਾਨੂੰ ਦੇ ਦਿਓ ਤੇ ਕਈ ਕਹਿੰਦੇ ਤੇ ਸਾਨੂੰ ਟਾਇਰ ਮੰਗਾ ਦਿਓ ਪਰ ਇਹਦਾ ਟਾਇਰ ਮੰਗਾਉਣੇ ਵੀ ਸੌਖੇ ਨਹੀਂ ਪੈਂਦੇ ਤੇ ਉਹ ਪਹਿਲਾਂ ਲੱਭਣੇ ਬਹੁਤ ਪੈਂਦੇ ਆ ਨੰਬਰ ਲੱਭਣਾ ਬਹੁਤ ਪੈਂਦਾ ਉੱਥੇ ਬਾਹਰ ਚਲੋ ਵਧੀਆ ਮੈਨੂੰ ਤਾਂ ਯਾਰ ਕਾਫੀ ਡਿਫਰੈਂਟ ਜੀ ਚੀਜ਼ ਲੱਗੀ ਸੀ ਵੈਸੇ ਨਾਰਮਲੀ ਮੈਂ ਗੱਡੀਆਂ ਦੇ ਵਲੌਗ ਬਣਾਉਣਾ ਜ਼ਿਆਦਾ ਤੇ ਆਹ ਤਾਂ ਚਲੋ ਕਾਫੀ ਲੱਗ ਗਈ ਚੀਜ਼ ਮੈਂ ਕਿਹਾ ਇਹਦਾ ਵੀ ਬਣਾ ਦਈਏ ਨਾਲੇ ਆਪਣੇ ਘਰ ਦੇ ਬੰਦੇ ਕੋ ਆ ਤੇ ਮੈਂ ਕਿਹਾ ਜ਼ਰੂਰ ਇਹਦਾ ਫਾਇਦਾ ਤਾਂ ਲਈਏ ਫਿਰ ਤੇ ਹੋਪਫੁਲੀ ਜਿਨ੍ਹਾਂ ਨੂੰ ਤਾਂ ਦੇਖੋ ਸ਼ੌਂਕ ਆ ਇਦਾਂ ਚੀਜ਼ਾਂ ਦਾ ਸਕੂਟਰ ਰੈਡੀ ਕਰਨ ਦਾ ਜਾਂ ਜੀਪਾ ਰੈਡੀ ਕਰਨ ਦਾ ਉਹਨਾਂ ਨੂੰ ਤਾਂ ਵੀਡੀਓ ਇਦਾਂ ਕਾਫੀ ਵਧੀਆ ਲੱਗੂਗੀ ਕਿ ਉਹਨਾਂ ਜਿਨ੍ਹਾਂ ਨੂੰ ਨੌਲੇਜ ਮਿਲ ਸਕਦੀ ਆ ਬੰਦੇ ਨੂੰ ਕੋਈ ਆਈਡੀਆ ਮਿਲ ਜਾਂਦਾ ਕਿ ਹਾਂ ਵੀ ਇਦਾਂ ਚੀਜ਼ ਤਿਆਰ ਹੋਈ ਆ ਕੋਈ ਤੋਂ ਆਈਡੀਆ ਵੀ ਲੈ ਸਕਦੇ ਆ ਜਿਹੜੇ ਸ਼ੌਂਕੀ ਬੰਦੇ ਉਹਨਾਂ ਨੂੰ ਤਾਂ ਇਦਾਂ ਦੇ ਕਾਫੀ ਪੁੱਠੇ ਸਿੱਧੇ ਕੰਮ ਕਰਦੇ ਰਹਿਣਾ ਚਾਹੀਦਾ ਵਧੀਆ ਮਨ ਲੱਗ ਰੰਦਾ ਤੇ ਨਾਲੇ ਟੌਰ ਦੀ ਟੌਰ ਆ ਸ਼ੌਂਕ ਦਾ ਆਪਣਾ ਪੂਰਾ ਮਹੀਨੇ ਬਾਅਦ ਮੇਰੀ ਵਾਰੀ ਆਈ ਆ ਬੰਦਾ ਬੀਜ਼ੀ ਨਾ ਆ ਉਹ ਫੇ ਸਕੂਲ ਜਾਣਾ ਪੈਂਦਾ ਨਾ ਸਕੂਲੇ ਫੇ ਕੁੜੀਆਂ ਚ ਥੋੜਾ ਬੀਜ਼ੀ ਰਹਿੰਦਾ ਤੇ ਸਮਝ ਰਹੇ ਹੋ ਸਮਝ ਰਹੇ ਹੋ ਸਮਝ ਰਹੇ ਹੋ ਨਾ ਸਕੂਟਰ ਅੱਜ ਲੈ ਕੇ ਆਇਆ ਤੇ ਅੱਜ ਚਲੋ ਮੈਂ ਕਿਹਾ ਜੀ ਵੀਡੀਓ ਬਣਾ ਲਈਏ ਹਾਂਜੀ ਤੇ ਕਾਫੀ ਟਾਈਮ ਬਾਅਦ ਵੀਡੀਓ ਬਣਾਈ ਅੱਜ ਨਿੱਕੀ ਵੀਡੀਓ ਰੱਖਣੀ ਆਪਾਂ ਜ਼ਿਆਦਾ ਲੰਬਾ ਨਹੀਂ ਖਿੱਚਣਾ ਇਹਨੂੰ ਤੇ ਹੋਪਫੁਲੀ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ ਤੇ ਜੇ ਇਦਾਂ ਸਕੂਟਰ ਸਾਡੇ ਕੇ ਨਾਲ ਦੇ ਨੇ ਕਿਸੇ ਨੇ ਵੀ ਰੈਡੀ ਕਰਨਾ ਉਹਨਾਂ ਨੂੰ ਜ਼ਰੂਰ ਅੱਗੇ ਫਾਰਵਰਡ ਕਰਿਓ ਟੈਗ ਕਰ ਦਿਓ ਜਾਂ ਥੱਲੇ ਕਮੈਂਟ ਕਰ ਦਿਓ ਤੇ ਨਵੀਂ ਵੀਡੀਓ ਲੈ ਕੇ ਜਲਦੀ ਆਵਾਂਗੇ ਨਵੀਂ ਵੀਡੀਓ ਮੈਂ ਪਾਉਂਗਾ ਪੋਰਸ਼ 911 ਦੀ ਮੈਂ ਉੱਥੇ ਸ਼ਾਰਟਸ ਪਾਏ ਹੋਏ ਆ ਤੇ ਉਹਦਾ ਜਲਦੀ ਮੈਂ ਰਿਵਿਊ ਕਰੂੰਗਾ ਤੇ ਟਿਲ ਦੈਨ ਓਕੇ ਬਾਏ ਬਾਏ